कैनेडा बुलेटिन देख रहे देश विदेश दे सारे दर्शकों का बहुत बहुत स्वागत। मैं हाँ रचना सेवक, तुसी वेख रहे हो टीवी पंजाब। नज़र पाने हुण तक दियां चोणवीं खबरां ते। 16 अप्रैल नूं पेश होवेगा ट्रूडो सरकार दा फैडरल बजट। वित्त मंत्री क्रिस्टिया फ्रीलैंड फैडरल बजट पेश करनगे। टोरंटो च फलस्तीन पक्षी मुजाहरिया करके ट्रूडो दा समागम रद्द। इटली दी प्रधानमंत्री दी मेज़बानी लई रख्या सी रिसेप्शन। कैनेडा च खसरे दे मामलिया च वाधा। सेहत मंत्री ने प्रगटाई डूंघी चिंता। अते विद्यार्थियों दे नेड़ले संपर्क विच सी मीज़ल्स दा मरीज। स्टूडेंट्स नूं जांच लई इम्यूनाइजेशन क्लीनिक सद्या। ते हुण खबरां विस्तार नाल। वित्त मंत्री क्रिस्टिया फ्रीलैंड 16 अप्रैल नूं लिबरल सरकार दा फैडरल बजट पेश करनगे। एक न्यूज़ रिलीज़ विच फ्रीलैंड ने कहा कि सरकार दी आर्थिक योजना वधेरे घर बनाउण, जीवन नूं होर किफायती बनाउण अते चंगीआं नौकरियां पैदा करन बारे है। फैडरल बजट अजिहे समय आ रहा है जदों उच्च ब्याज दरां अर्थव्यवस्था नूं ढाल आ रही ने अते लिबरल सरकार ते वित्ती दबाव वधा रही ने। कोविड काल दौरान जबरदस्त सरकारी खर्चियां अते राष्ट्री कर्ज के करीब 1.2 ट्रिलियन होने तो बाद हुण सरकार अपने खर्चियां नूं घटाउण दीआं कोशिशां विच है। यह बजट कैनेडियनज़ नूं सरकार दीआं तरजीहां बारे कुछ समझ प्रदान करेगा, जो कि 2025 दीआं संभावित चोणां तों पहलां सरकार दे आखरी खर्च योजना दस्तावेज़ां विचों एक हो सकता है। NDP अगले साल तक लिबरलां नूं समर्थन देण लई सहमत हो गई है अते दोवां पार्टियां विचकार सप्लाई अते विश्वास समझौता खत्म होण तों बाद चोणां हो सकदियां ने। सरकार ने खर्चियां विच कटौती करन दी कोशिश कीती है। पिछले हफ्ते पेश कीते गए मुख अनुमानों तो यह संकेत मिलता है कि सरकार 2026-27 अते इस तो बाद दे एक साल विच $4.8 बिलियन दे खर्चे नूं मुड़ फोकस जां कुछ होर तरजीहां वल मोड़ना चाहती है। यह संभावना है कि सरकार अपनियां तरजीहां लई कुछ नवे फंडा दा खुलासा करेगी। सरकार ने हाउसिंग एक्सेलरेटर फंड समेत कई पहलकदमियां नाल हाउसिंग सप्लाई दी कमी नाल नजिठण दी कोशिश कीती है। यह फंड उन्हां सिटी सरकारां नूं वाधू पैसे दिंदा है जो अपने म्यूनसीपल योजनाबंदी कानूनां नूं बदलदियां ने, तां जो होर घर बनाउण दी इजाजत दित्ती जा सके। सरकार ने नवे किराए के निर्माण ते फैडरल सेल्स टैक्स नूं भी हटा दिता है अते बिल्डरां अनुसार ये उसारी दी लागत विच फर्क लिया रहा है। फ्रीलैंड देश दे हाउसिंग स्टॉक नूं मजबूत करन वाले प्रोग्रामां लई वधेरे नकदी निर्धारित कर सकदे ने। कैनेडियन मॉर्गेज एंड हाउसिंग कारपोरेशन का कहना है कि देश नूं 2030 तक 3.5 मिलियन होर यूनिटा की लोड़ है ताकि रिहायश की समर्था नूं बहाल किया जा सके। कंजरवेटिव लीडर पीएरए पॉलीवर ने देश दीआं रिहायशी समस्यावां नूं अपने नीतिगत प्लेटफॉर्म का मुख्य नुकता बनाया होया है। बजट की मिति का ऐलान करते हुए एक मीडिया बयान में फ्रीलैंड ने संकेत दिता है कि हाउसिंग सैक्टर लई होर कदम चुके जाणगे। टोरंटो पुलिस इस गल की समीक्षा कर रही है कि की शनिवार को फलस्तीन पक्षी मुजाहरिया दौरान कोई गैरकानूनी गतिविधि हुई सी जिन्हां कारण प्रधानमंत्री जस्टिन ट्रूडो की टीम नूं इटली की प्रधानमंत्री की मेज़बानी लई रख्या रिसेप्शन रद्द करना पिया। टोरंटो विच जस्टिन ट्रूडो अते इटली दी प्रधानमंत्री जॉर्जिया मेलोनी दीआं मुलाकातां तो बाद दोवें लीडरां ने आर्ट गैलरी ऑफ ओंटारियो विखे शनिवार की शाम एक रिसेप्शन विच शामिल होना सी, पर उस समागम नूं अचानक रद्द कर दिता गया क्योंकि मुजाहराकारियां ने फलस्तीन पक्षी नारेबाजी करते हुए इमारत के प्रवेश द्वार नूं ब्लॉक कर दिता अते अंदर जाण वाले बहुत सारे हाजरीन नूं भी रोक दिता। ट्रूडो दे दफ्तर ने शनिवार नूं कहा कि ना तां ओह अते ना ही मेलोनी वेन्यू विच दाखल हो सके जिथे कि थोड़े समय लई लॉकडाउन लग गया सी। अंतरराष्ट्रीय विकास मंत्री अहमद हुसैन नूं एक खाली प्रवेश द्वार लभण लई पुलिस सुरक्षा दे नाल तुरदे होए वेख्या गया। टोरंटो पुलिस दी बुलारन स्टेफनी सेयर ने कहा कि पुलिस प्रधानमंत्री दी सुरक्षा टीम दे संपर्क विच सी जिन्हां नूं कहा गया सी कि अधिकारी ट्रूडो लई इमारत तक सुरक्षित पहुँच प्रदान करन लई तैयार ने। उन्होंने कहा कि टोरंटो पुलिस ने समागम नूं रद्द करन दी सिफारिश नहीं कीती सी। उन्होंने दस्या कि प्रधानमंत्री दी सुरक्षा टीम ने अगे ना वधण दा फैसला कीता। स्टेफनी ने कहा कि आर्ट गैलरी दे बाहर करीब 400 मुजाहराकारी इकट्ठे होए सन। उन्होंने दस्या कि कोई जख्मी जां गिरफ्तार नहीं होया। हालांकि पुलिस वल्लों जांच जारी है कि की वापरिया सी। स्टेफनी ने कहा, असीं बीती रात दीआं घटनावां दी समीक्षा कर रहे हां अते जेकर इह निर्धारित हुंदा है कि गैरकानूनी गतिविधि होई है तां बाद दी तरीक ते दो शायद कीते जा सकते ने। प्रधानमंत्री दे दफ्तर ने एतवार नूं टिप्पणी दी बेनती दा तुरंत जवाब नहीं दिता। प्रधानमंत्री दी सुरक्षा नूं हैंडल करन वाली RCMP दी बुलारन शार्लॉट हिबार्ड ने कहा कि कई कारणां करके ट्रूडो अते मेलोनी नूं समागम लई इमारत विच लिजाणा सुरक्षित नहीं सी।
ਜਿਸ ਵਿੱਚ ਪ੍ਰਵੇਸ਼ ਦੁਆਰ ਤੇ ਭੀੜ ਦਾ ਆਕਾਰ ਅਤੇ ਅਸਥਿਰ ਰਵੱਈਆ ਸ਼ਾਮਲ ਸੀ। ਮੁਜ਼ਾਹਰਿਆਂਕਾਰੀਆਂ ਨੇ ਫੈਡਰਲ ਸਰਕਾਰ ਦੇ ਇਜ਼ਰਾਈਲ ਹਮਾਸ ਯੁੱਧ ਬਾਰੇ ਪੱਖ ਦੀ ਆਲੋਚਨਾ ਕੀਤੀ ਅਤੇ ਜਸਟਿਨ ਟਰੂਡੋ ਤੁਸੀਂ ਝੂਠੇ ਹੋ ਵਰਗੇ ਨਾਅਰੇ ਲਗਾਏ ਅਤੇ ਉਹਨਾਂ ਨੂੰ ਨਸਲਕੁਸ਼ੀ ਜਸਟਿਨ ਆਖਿਆ। ਗਾਜ਼ਾ ਵਿੱਚ ਯੁੱਧ 7 ਅਕਤੂਬਰ 2023 ਨੂੰ ਹਮਾਸ ਲੜਾਕਿਆਂ ਵੱਲੋਂ ਇਜ਼ਰਾਈਲ ਵਿੱਚ ਕੀਤੇ ਗਏ ਹਮਲੇ ਤੋਂ ਬਾਅਦ ਸ਼ੁਰੂ ਹੋਇਆ ਸੀ, ਜਿਸ ਵਿੱਚ ਇਜ਼ਰਾਈਲ ਅਨੁਸਾਰ ਕਈ ਕੈਨੇਡੀਅਨ ਨਾਗਰਿਕਾਂ ਸਮੇਤ 1200 ਲੋਕ ਮਾਰੇ ਗਏ ਸਨ। ਜਵਾਬ ਵਿੱਚ ਇਜ਼ਰਾਈਲ ਨੇ ਗਾਜ਼ਾ ਪੱਟੀ 'ਤੇ ਜ਼ਬਰਦਸਤ ਫੌਜੀ ਕਾਰਵਾਈ ਕੀਤੀ, ਜਿਸ ਵਿੱਚ ਫਲਸਤੀਨੀ ਅਧਿਕਾਰੀਆਂ ਅਨੁਸਾਰ 30,000 ਤੋਂ ਵੱਧ ਫਲਸਤੀਨੀਆਂ ਦੀ ਮੌਤ ਹੋ ਗਈ ਹੈ ਅਤੇ ਮਰਨ ਵਾਲਿਆਂ ਵਿੱਚ ਜ਼ਿਆਦਾਤਰ ਔਰਤਾਂ ਅਤੇ ਬੱਚੇ ਨੇ। ਇਜ਼ਰਾਈਲ ਤੇ ਕੁਝ ਦੇਸ਼ਾਂ ਵੱਲੋਂ ਨਸਲਕੁਸ਼ੀ ਦਾ ਵੀ ਇਲਜ਼ਾਮ ਹੈ, ਜਿਨ੍ਹਾਂ ਵਿੱਚ ਦੱਖਣੀ ਅਫਰੀਕਾ ਵੀ ਸ਼ਾਮਿਲ ਹੈ, ਜਿਸ ਨੇ ਸੰਯੁਕਤ ਰਾਸ਼ਟਰ ਦੀ ਅੰਤਰਰਾਸ਼ਟਰੀ ਅਦਾਲਤ ਵਿੱਚ ਇਜ਼ਰਾਈਲ ਖਿਲਾਫ਼ ਕੇਸ ਕੀਤਾ ਹੈ। ਕੈਨੇਡਾ ਦਾ ਕਹਿਣਾ ਹੈ ਕਿ ਉਹ ਦੱਖਣੀ ਅਫਰੀਕਾ ਦੇ ਕੇਸ ਦੇ ਆਧਾਰ ਨੂੰ ਰੱਦ ਕਰਦਾ ਹੈ, ਪਰ ਅਦਾਲਤ ਦੇ ਫੈਸਲੇ ਦੀ ਪਾਲਣਾ ਕਰੇਗਾ। ਕੈਨੇਡਾ, ਜੋ ਹਮਾਸ ਨੂੰ ਇੱਕ ਅੱਤਵਾਦੀ ਸਮੂਹ ਮੰਨਦਾ ਹੈ, ਨੇ ਬਾਰ ਬਾਰ ਕਿਹਾ ਹੈ ਕਿ ਇਜ਼ਰਾਈਲ ਨੂੰ ਆਪਣੀ ਰੱਖਿਆ ਕਰਨ ਦਾ ਅਧਿਕਾਰ ਹੈ, ਪਰ ਫੈਡਰਲ ਸਰਕਾਰ ਨੇ ਹਾਲ ਹੀ ਵਿੱਚ ਗਾਜ਼ਾ ਵਿੱਚ ਵਿਗੜ ਰਹੇ ਮਨੁੱਖੀ ਸੰਕਟ ਕਾਰਨ ਯੁੱਧ ਵਿੱਚ ਜੰਗ ਬੰਦੀ ਦੀ ਮੰਗ ਕੀਤੀ ਹੈ। ਦੇਸ਼ ਵਿੱਚ ਕਮਿਊਨਿਟੀਆਂ ਵਿੱਚ ਖਸਰਾ ਹੌਲੀ ਹੌਲੀ ਫੈਲਦਾ ਜਾ ਰਿਹਾ ਹੈ। ਇਸ ਵਾਧੇ ਨੂੰ ਵੇਖਦੇ ਹੋਏ ਸਿਹਤ ਮੰਤਰੀ ਨੇ ਡੂੰਘੀ ਚਿੰਤਾ ਪ੍ਰਗਟਾਈ ਹੈ ਅਤੇ ਕੈਨੇਡੀਅਨਸ ਨੂੰ ਸੁਚੇਤ ਰਹਿਣ ਅਤੇ ਸਮੇਂ 'ਤੇ ਟੀਕਾਕਰਨ ਕਰਵਾਉਣ ਦੀ ਅਪੀਲ ਕੀਤੀ ਹੈ। ਇੱਕ ਮੀਡੀਆ ਕਾਨਫਰੰਸ ਵਿੱਚ ਬੋਲਦਿਆਂ ਸਿਹਤ ਮੰਤਰੀ ਮਾਰਕ ਹੌਲੈਂਡ ਨੇ ਕਿਹਾ ਕਿ ਉਹ ਵਿਸ਼ਵ ਵਿਆਪੀ ਖਸਰੇ ਦੇ ਪ੍ਰਕੋਪ ਅਤੇ ਕੈਨੇਡਾ ਉੱਤੇ ਇਸ ਦੇ ਸੰਭਾਵੀ ਪ੍ਰਭਾਵਾਂ ਨੂੰ ਲੈ ਕੇ ਡੂੰਘੀ ਚਿੰਤਾ ਵਿੱਚ ਨੇ। ਹੌਲੈਂਡ ਨੇ ਪੱਤਰਕਾਰਾਂ ਨੂੰ ਕਿਹਾ, ਅਸੀਂ ਬਹੁਤ ਸਾਰੀਆਂ ਅਜਿਹੀਆਂ ਬਿਮਾਰੀਆਂ ਦੇਖ ਰਹੇ ਹਾਂ ਜੋ ਲਗਭਗ ਗੈਰ ਮੌਜੂਦ ਸਨ ਅਤੇ ਹੁਣ ਟੀਕਾਕਰਨ ਦੀ ਹਿਚਕਿਚਾਹਟ ਕਾਰਨ ਵਾਪਸ ਆਉਣ ਲੱਗ ਪਈਆਂ ਨੇ। ਸਾਨੂੰ ਸਿਹਤ ਜਾਣਕਾਰੀ ਦਾ ਸਿਆਸੀਕਰਨ ਕਰਨਾ ਪਵੇਗਾ। ਸਾਨੂੰ ਵਿਗਿਆਨ ਦੀ ਪਾਲਣਾ ਕਰਨ ਵਾਲਾ ਸਮਾਜ ਬਣਾਉਣਾ ਪਵੇਗਾ। ਵਿਗਿਆਨ ਅਤੇ ਸਬੂਤਾਂ 'ਤੇ ਆਧਾਰਿਤ ਸਿਹਤ ਸਲਾਹ ਦੀ ਪਾਲਣਾ ਕਰਨ ਵਿੱਚ ਕੋਈ ਪੱਖਪਾਤ ਨਹੀਂ ਹੋਣਾ ਚਾਹੀਦਾ। 17 ਫਰਵਰੀ ਤੱਕ ਕੈਨੇਡਾ ਦੀ ਪਬਲਿਕ ਹੈਲਥ ਏਜੰਸੀ ਨੇ ਇਸ ਸਾਲ 6 ਘਰੇਲੂ ਖਸਰੇ ਦੇ ਕੇਸ ਦਰਜ ਕੀਤੇ ਸਨ। ਡਾਟਾ ਦਰਜ ਕੀਤੇ ਜਾਣ ਦੇ ਬਾਅਦ ਤੋਂ ਓਨਟਾਰੀਓ, ਕਿਊਬਿਕ ਅਤੇ ਬ੍ਰਿਟਿਸ਼ ਕੋਲੰਬੀਆ ਵਿੱਚ ਵਧੇਰੇ ਮਾਮਲੇ ਦਰਜ ਕੀਤੇ ਗਏ ਨੇ। ਖਸਰਾ ਇੱਕ ਬਹੁਤ ਜ਼ਿਆਦਾ ਛੂਤ ਵਾਲੀ ਵਾਇਰਲ ਇਨਫੈਕਸ਼ਨ ਹੈ। ਲੱਛਣਾਂ ਵਿੱਚ ਧੱਫੜ, ਬੁਖਾਰ, ਖੰਘ ਅਤੇ ਥਕਾਵਟ ਸ਼ਾਮਲ ਨੇ। ਕੈਨੇਡਾ ਦੀ ਪਬਲਿਕ ਹੈਲਥ ਏਜੰਸੀ ਦੇ ਅਨੁਸਾਰ ਇਸ ਨਾਲ ਬੋਲਾਪਣ ਅਤੇ ਦਿਮਾਗ ਨੂੰ ਨੁਕਸਾਨ ਵਰਗੀਆਂ ਗੰਭੀਰ ਪੇਚੀਦਗੀਆਂ ਵੀ ਹੋ ਸਕਦੀਆਂ ਨੇ ਅਤੇ ਕੁਝ ਮਾਮਲਿਆਂ ਵਿੱਚ ਇਹ ਘਾਤਕ ਵੀ ਹੋ ਸਕਦਾ ਹੈ। ਯੋਰਕ ਰੀਜਨ ਦੇ ਮੈਡੀਕਲ ਆਫਿਸਰ ਆਫ ਹੈਲਥ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ ਇੱਕ ਵਿਅਕਤੀ ਜਿਸ ਵਿੱਚ ਖਸਰੇ ਯਾਨੀ ਮੀਜ਼ਲਸ ਦੇ ਲੱਛਣ ਪਾਏ ਗਏ ਨੇ, ਟੋਰਾਂਟੋ ਦੇ ਨੌਰਥ ਸਥਿਤ ਹਾਈ ਸਕੂਲ ਵਿੱਚ ਵਿਦਿਆਰਥੀਆਂ ਅਤੇ ਅਧਿਆਪਕਾਂ ਦੇ ਨੇੜਲੇ ਸੰਪਰਕ ਵਿੱਚ ਸੀ। ਡਾਕਟਰ ਬੈਰੀ ਪੈਕਸ ਨੇ ਆਖਿਆ ਕਿ ਯੋਰਕ ਰੀਜਨ ਦੇ ਇੱਕ ਸਕੂਲ ਦੇ 1500 ਵਿਦਿਆਰਥੀਆਂ ਅਤੇ 150 ਸਟਾਫ ਮੈਂਬਰਾਂ ਨੂੰ ਪਿਛਲੇ ਹਫ਼ਤੇ ਇਸ ਗੱਲ ਦੀ ਜਾਣਕਾਰੀ ਦੇ ਦਿੱਤੀ ਗਈ ਸੀ ਕਿ ਉਹਨਾਂ ਦਾ ਸੰਪਰਕ ਮੀਜ਼ਲਸ ਨਾਲ ਗ੍ਰਸਤ ਵਿਅਕਤੀ ਨਾਲ ਹੋਇਆ ਹੋ ਸਕਦਾ ਹੈ। ਜਿਸ ਵਿਅਕਤੀ ਨੂੰ ਮੀਜ਼ਲਸ ਨੇ, ਉਹ 30 ਸਾਲ ਦਾ ਹੈ ਅਤੇ ਉਸ ਦੀ ਟਰੈਵਲ ਕਰਨ ਦੀ ਕੋਈ ਹਿਸਟਰੀ ਜਾਂ ਕਿਸੇ ਬਿਮਾਰ ਵਿਅਕਤੀ ਦੇ ਸੰਪਰਕ ਵਿੱਚ ਆਉਣ ਦੀ ਵੀ ਕੋਈ ਹਿਸਟਰੀ ਨਹੀਂ ਹੈ। ਪੈਕਸ ਨੇ ਦੱਸਿਆ ਕਿ ਸੰਭਾਵੀ ਤੌਰ ਉੱਤੇ ਇਸ ਵਿਅਕਤੀ ਦੇ ਸੰਪਰਕ ਵਿੱਚ ਆਏ ਵਿਦਿਆਰਥੀਆਂ ਅਤੇ ਸਟਾਫ ਨੂੰ ਐਤਵਾਰ ਨੂੰ ਇਮਿਊਨਾਈਜੇਸ਼ਨ ਕਲੀਨਿਕ ਸੱਦਿਆ ਗਿਆ ਅਤੇ ਵੱਡੀ ਗਿਣਤੀ ਵਿੱਚ ਲੋਕ ਇੱਥੇ ਪਹੁੰਚੇ। ਪੈਕਸ ਨੇ ਦੱਸਿਆ ਕਿ ਇਸ ਸਕੂਲ ਵਿੱਚ ਮੀਜ਼ਲਸ ਦੀ ਵੈਕਸੀਨੇਸ਼ਨ ਦੀ ਦਰ 95% ਤੋਂ ਵੱਧ ਹੈ। ਜਿਹੜੇ ਵਿਦਿਆਰਥੀ ਮੀਜ਼ਲਸ, ਮੰਪਸ ਅਤੇ ਰੁਬੇਲਾ ਦੀਆਂ 2 ਡੋਜ਼ ਲੱਗੀਆਂ ਹੋਣ ਦਾ ਸਬੂਤ ਨਹੀਂ ਦੇ ਸਕੇ, ਉਹਨਾਂ ਨੂੰ 15 ਮਾਰਚ ਤੱਕ ਸਕੂਲ ਪਰਤਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਪਬਲਿਕ ਹੈਲਥ ਓਨਟਾਰੀਓ ਵੱਲੋਂ ਹੁਣ ਤੱਕ ਪ੍ਰੋਵਿੰਸ ਵਿੱਚ ਮੀਜ਼ਲਸ ਦੇ 5 ਮਾਮਲਿਆਂ ਦੀ ਪੁਸ਼ਟੀ ਕੀਤੀ ਗਈ ਹੈ ਅਤੇ ਇਹ ਵੀ ਦੱਸਿਆ ਗਿਆ ਕਿ ਇਹਨਾਂ ਵਿੱਚੋਂ ਸਿਰਫ 1 ਵਿਅਕਤੀ ਦੀ ਹੀ ਟਰੈਵਲ ਹਿਸਟਰੀ ਹੈ। ਕਿਊਬਿਕ ਵਿੱਚ ਖਸਰਾ ਦੇ ਵੱਧਦੇ ਮਾਮਲਿਆਂ ਦੇ ਚੱਲਦਿਆਂ ਸੂਬੇ ਦੇ ਪਬਲਿਕ ਹੈਲਥ ਡਾਇਰੈਕਟਰ ਨੇ ਕਿਹਾ ਹੈ ਕਿ ਲੋਕ ਇਹ ਚੈੱਕ ਕਰਨ ਕੀ ਉਹ ਅਤੇ ਉਹਨਾਂ ਦੇ ਬੱਚੇ ਖਸਰੇ ਦੇ ਵਿਰੁੱਧ ਪੂਰੀ ਤਰ੍ਹਾਂ ਵੈਕਸੀਨੇਟਿਡ ਨੇ। ਡਾਕਟਰ ਲੱਕ ਬੋਇਲੋ ਨੇ ਕਿਹਾ ਹੈ ਕਿ ਹੈਲਥ ਅਧਿਕਾਰੀਆਂ ਨੂੰ ਕਿਊਬਿਕ ਵਿੱਚ ਹੁਣ ਤੱਕ ਖਸਰਾ ਦੇ 10 ਮਾਮਲੇ ਮਿਲ ਚੁੱਕੇ ਨੇ। ਇਹਨਾਂ ਵਿੱਚੋਂ ਘੱਟੋ ਘੱਟ 3 ਅੰਤਰਰਾਸ਼ਟਰੀ ਯਾਤਰਾ ਨਾਲ ਸੰਬੰਧਿਤ ਨੇ, ਪਰ ਉਹਨਾਂ ਕਿਹਾ ਕਿ ਕੁਝ ਮਾਮਲਿਆਂ ਦੇ ਕਮਿਊਨਿਟੀ ਵਿੱਚ ਫੈਲਣ ਕਰਕੇ ਸਾਹਮਣੇ ਆਉਣ ਦਾ ਸ਼ੱਕ ਹੈ। ਸੋਮਵਾਰ ਨੂੰ ਇੱਕ ਨਿਊਜ਼ ਕਾਨਫਰੰਸ ਵਿੱਚ ਡਾਕਟਰ ਲੱਕ ਨੇ ਕਿਹਾ, ਖਸਰਾ ਕੋਵਿਡ ਨਾਲੋਂ ਜ਼ਿਆਦਾ ਛੂਤਕਾਰੀ ਹੈ। ਜ਼ਿਆਦਾਤਰ ਲੋਕ ਜੋ ਖਸਰੇ ਦੇ ਸੰਪਰਕ ਵਿੱਚ ਨੇ ਅਤੇ ਟੀਕਾਕਰਨ ਪ੍ਰਾਪਤ ਨਹੀਂ ਹੈ, ਉਹ ਵਾਇਰਸ ਦੀ ਲਪੇਟ ਵਿੱਚ ਆਉਣਗੇ। ਸੂਬੇ ਦੇ 10 ਕੇਸਾਂ ਵਿੱਚੋਂ 7 ਕੇਸ ਮੌਂਟਰੀਅਲ ਵਿੱਚ ਨੇ, ਜਿੱਥੇ ਕਿ ਸੂਬੇ ਦੇ ਕੁਝ ਹੋਰ ਖੇਤਰਾਂ ਨਾਲੋਂ ਟੀਕਾਕਰਨ ਦਰ ਘੱਟ ਹੈ। ਹਾਲਾਂਕਿ ਡਾਕਟਰ ਲੱਕ ਨੇ ਕਿਹਾ ਕਿ ਪੂਰੇ ਸੂਬੇ ਵਿੱਚ ਟੀਕਾਕਰਨ ਦਰਾਂ ਵੱਖੋ ਵੱਖਰੀਆਂ ਨੇ। ਉਹਨਾਂ ਕਿਹਾ ਕਿ ਵੈਕਸੀਨਾਂ ਪ੍ਰਤੀ ਅਕੇਵਾਂ ਅਤੇ ਯੂਰਪ ਤੇ ਹੋਰ ਦੇਸ਼ਾਂ ਵਿੱਚ ਖਸਰਾ ਦੇ ਮਾਮਲਿਆਂ ਵਿੱਚ ਹੋ ਰਿਹਾ ਵਾਧਾ ਕੈਨੇਡਾ ਵਿੱਚ ਖਸਰਾ ਦੇ ਮਾਮਲੇ ਵਧਾ ਸਕਦਾ ਹੈ। ਕਿਊਬਿਕ ਵਿੱਚ ਆਖਰੀ ਵਾਰੀ ਖਸਰਾ ਦਾ ਮਾਮਲਾ 2019 ਵਿੱਚ ਸਾਹਮਣੇ ਆਇਆ ਸੀ। ਖਸਰੇ ਦੀ ਵੈਕਸੀਨ ਕਿਊਬਿਕ ਦੇ ਟੀਕਾਕਰਨ ਪ੍ਰੋਗਰਾਮ ਵੱਲੋਂ ਕਵਰ ਕੀਤੀ ਜਾਂਦੀ ਹੈ। ਸਿਹਤ ਮੰਤਰਾਲੇ ਦਾ ਟੀਚਾ ਹਰ ਖੇਤਰ ਨੂੰ 95% ਟੀਕਾਕਰਨ ਦਰ ਤੱਕ ਪਹੁੰਚਾਉਣਾ ਹੈ। ਮੌਂਟਰੀਅਲ ਪਬਲਿਕ ਹੈਲਥ ਘੱਟ ਦਰਾਂ ਵਾਲੇ ਸਕੂਲਾਂ ਨੂੰ ਟਾਰਗੇਟ ਕਰ ਰਿਹਾ ਹੈ ਤਾਂ ਜੋ ਮਾਪਿਆਂ ਨੂੰ ਆਪਣੇ ਬੱਚਿਆਂ ਦਾ ਟੀਕਾਕਰਨ ਕਰਵਾਉਣ ਦੀ ਤਾਕੀਦ ਕੀਤੀ ਜਾ ਸਕੇ।
ਇੱਥੋਂ ਤੱਕ ਕਿ ਕੁਝ ਮਾਮਲਿਆਂ ਵਿੱਚ ਵਿਅਕਤੀਗਤ ਪਰਿਵਾਰਾਂ ਨੂੰ ਵੀ ਬੁਲਾਇਆ ਜਾ ਰਿਹਾ ਹੈ। ਮੌਂਟਰੀਅਲ ਪਬਲਿਕ ਹੈਲਥ ਦੇ ਅਨੁਸਾਰ ਖਸਰੇ ਦੀ ਵੈਕਸੀਨ ਦੀਆਂ 2 ਖੁਰਾਕਾਂ ਲਾਗ ਨੂੰ ਰੋਕਣ ਲਈ 95% ਤੋਂ ਵੱਧ ਪ੍ਰਭਾਵਸ਼ਾਲੀ ਨੇ। ਖਸਰਾ ਬਹੁਤ ਜ਼ਿਆਦਾ ਛੂਤ ਵਾਲੀ ਵਾਇਰਸ ਹੈ। ਸੰਕ੍ਰਮਿਤ ਵਿਅਕਤੀ ਦੇ ਚਲੇ ਜਾਣ ਤੋਂ ਬਾਅਦ ਵੀ ਇਹ ਕਮਰੇ ਵਿੱਚ 2 ਘੰਟਿਆਂ ਤੱਕ ਕਿਰਿਆਸ਼ੀਲ ਅਤੇ ਛੂਤਕਾਰੀ ਰਹਿ ਸਕਦਾ ਹੈ ਅਤੇ ਇਸ ਦਾ ਲੰਬਾ ਪ੍ਰਫੁੱਲਤ ਸਮਾਂ ਹੁੰਦਾ ਹੈ ਜੋ ਕਿ ਆਮ ਤੌਰ ਤੇ 10 ਤੋਂ 14 ਦਿਨ ਦੇ ਵਿਚਕਾਰ ਹੁੰਦਾ ਹੈ। ਇਸ ਦੇ ਲੱਛਣਾਂ ਵਿੱਚ ਬੁਖਾਰ, ਖਾਂਸੀ ਅਤੇ ਚਮੜੀ ਤੇ ਲਾਲ ਧੱਫੜ ਸ਼ਾਮਲ ਨੇ। ਖਸਰਾ ਦੀਆਂ ਆਮ ਪੇਚੀਦਗੀਆਂ ਕੰਨ ਦੀ ਇਨਫੈਕਸ਼ਨ ਅਤੇ ਦਸਤ ਨੇ। ਦੁਰਲਭ ਮਾਮਲਿਆਂ ਵਿੱਚ ਖਸਰਾ ਘਾਤਕ ਹੋ ਸਕਦਾ ਹੈ। ਛੋਟੇ ਬੱਚਿਆਂ, ਬਗੈਰ ਟੀਕਾਕਰਨ ਵਾਲੀਆਂ ਗਰਭਵਤੀ ਔਰਤਾਂ ਅਤੇ ਘੱਟ ਇਮਿਊਨਿਟੀ ਵਾਲੇ ਲੋਕਾਂ ਵਿੱਚ ਖਤਰਨਾਕ ਪੇਚੀਦਗੀਆਂ ਹੋ ਸਕਦੀਆਂ ਨੇ। ਬਾਇਓਕੌਨ ਦੀ ਸਹਾਇਕ ਕੰਪਨੀ ਬਾਇਓਕੌਨ ਬਾਇਓਲੋਜਿਕਸ ਨੇ ਅੱਜ ਅਧਿਕਾਰਿਤ ਤੌਰ ਤੇ ਬਾਇਰ ਅਤੇ ਰਿਜਨੇਰੋਨ ਫਾਰਮਾਸਿਊਟੀਕਲਸ ਨਾਲ ਆਪਣੇ ਸਮਝੌਤੇ ਦਾ ਐਲਾਨ ਕੀਤਾ। ਇਹ ਸਮਝੌਤਾ ਬਾਇਓਕੌਨ ਬਾਇਓਲੋਜਿਕਸ ਨੂੰ ਕੈਨੇਡੀਅਨ ਮਾਰਕੀਟ ਵਿੱਚ ਯੈਸਫਿਲੀ ਇਲੀਆ ਇੰਜੈਕਸ਼ਨ ਦੇ ਨਾਲ ਇੱਕ ਪ੍ਰਸਤਾਵਿਤ ਬਾਇਓਸਮੈਲ ਪੇਸ਼ ਕਰਨ ਦੀ ਇਜਾਜ਼ਤ ਦੇਵੇਗਾ। ਇਸ ਸਮਝੌਤੇ ਦੇ ਤਹਿਤ ਬਾਇਓਕੌਨ ਬਾਇਓਲੋਜਿਕਸ 1 ਜੁਲਾਈ 2025 ਤੋਂ ਪਹਿਲਾਂ ਯੈਸਫਿਲੀ ਨੂੰ ਪੇਸ਼ ਕਰੇਗੀ। ਕੈਨੇਡਾ ਦੇ ਸਿਹਤ ਵਿਭਾਗ ਨੇ ਮਾਰਚ 2023 ਵਿੱਚ ਯੈਸਫਿਲ ਨੂੰ ਆਰਜ਼ੀ ਪ੍ਰਵਾਨਗੀ ਦਿੱਤੀ ਸੀ। ਸਮਝੌਤੇ ਦੀਆਂ ਸ਼ਰਤਾਂ ਦੇ ਤਹਿਤ ਬਾਇਓਕੌਨ ਬਾਇਓਲੋਜਿਕਸ ਨੇ ਸ਼ੀਸ਼ੀਆਂ ਅਤੇ ਪਹਿਲਾਂ ਤੋਂ ਭਰੀਆਂ ਸਰਿੰਜਾਂ ਲਈ ਯੈਸਫਿਲ ਦੀ 2 ਮਿਲੀਗ੍ਰਾਮ ਨਵੀਂ ਡਰੱਗ ਸਬਮਿਸ਼ਨ ਜਮ੍ਹਾਂ ਕਰਨ ਦੀ ਮਿਤੀ ਸੁਰੱਖਿਅਤ ਕੀਤੀ ਹੈ ਜੋ ਕਿ 1 ਜੁਲਾਈ 2025 ਲਈ ਨਿਰਧਾਰਿਤ ਕੀਤੀ ਗਈ ਹੈ। ਇਹ ਘੋਸ਼ਣਾ ਮਾਰਚ 2023 ਵਿੱਚ ਯੈਸਫਿਲ ਦੀਆਂ 2 ਮਿਲੀਗ੍ਰਾਮ ਸ਼ੀਸ਼ੀਆਂ ਲਈ ਹੈਲਥ ਕੈਨੇਡਾ ਦੇ ਵਿਭਾਗ ਦੀ ਆਰਜ਼ੀ ਪ੍ਰਵਾਨਗੀ ਤੋਂ ਬਾਅਦ ਹੈ। ਯੈਸਫਿਲ ਆਈਲੀਆ ਦਾ ਬਾਇਓਸਿਮਿਲਰ ਹੈ ਜਿਸ ਦੀ ਵਰਤੋਂ ਅੱਖਾਂ ਦੀਆਂ ਵੱਖ ਵੱਖ ਬਿਮਾਰੀਆਂ ਦੇ ਇਲਾਜ ਲਈ ਕੀਤੀ ਜਾਂਦੀ ਹੈ। ਇਹ ਸਮਝੌਤਾ ਕੈਨੇਡਾ ਵਿੱਚ ਪੇਟੈਂਟ ਉਲੰਘਣਾ ਦੀਆਂ ਕਾਰਵਾਈਆਂ ਦੇ ਨਿਪਟਾਰੇ ਤੋਂ ਬਾਅਦ ਹੁੰਦਾ ਹੈ ਜਿਸ ਨਾਲ ਬਾਇਓਕੌਨ ਬਾਇਓਲੋਜਿਕਸ ਲਈ ਯੈਸਫਿਲ ਦੇ ਨਾਲ ਕੈਨੇਡੀਅਨ ਮਾਰਕੀਟ ਵਿੱਚ ਦਾਖਲ ਹੋਣ ਦਾ ਰਾਹ ਪੱਧਰਾ ਹੁੰਦਾ ਹੈ। ਬਾਇਓਕੌਨ ਬਾਇਓਲੋਜਿਕਸ ਸਰਗਰਮੀ ਨਾਲ ਆਪਣੇ ਬਾਇਓਸਿਮਿਲਰ ਪੋਰਟਫੋਲੀਓ ਨੂੰ ਵਿਸ਼ਵ ਪੱਧਰ 'ਤੇ ਵਧਾ ਰਿਹਾ ਹੈ। ਸਿਲਟਨ ਦੇ ਐਲੀਮੈਂਟਰੀ ਸਕੂਲ ਵਿੱਚ 2 ਪੋਰਟੇਬਲਸ ਨੂੰ ਕਥਿਤ ਤੌਰ ਉੱਤੇ ਜਾਣ ਬੁੱਝ ਕੇ ਅੱਗ ਲਗਾਏ ਜਾਣ 'ਤੇ ਨਫ਼ਰਤ ਭਰੀ ਗ੍ਰੈਫਿਟੀ ਬਣਾਉਣ ਦੇ ਮਾਮਲੇ ਦੀ ਹੌਲਟਨ ਪੁਲਿਸ ਜਾਂਚ ਕਰ ਰਹੀ ਹੈ। ਇਹ ਘਟਨਾ ਬਰੂਸ ਟ੍ਰੇਲ ਪਬਲਿਕ ਸਕੂਲ ਜੋ ਕਿ ਡੈਰੀ ਰੋਡ ਤੇ ਉੱਤਰ ਤੇ ਥੌਮਸਨ ਰੋਡ ਸਾਊਥ ਦੇ ਪੂਰਬ ਵਿੱਚ ਸਥਿਤ ਹੈ ਵਿਖੇ ਵਾਪਰੀ ਹੈ। ਹੌਲਟਨ ਰੀਜਨਲ ਪੁਲਿਸ ਸਰਵਿਸਿਜ਼ ਨੇ ਦੱਸਿਆ ਕਿ ਮਿਲਟਨ ਫਾਇਰ ਸਰਵਿਸਿਜ਼ ਨੂੰ ਐਤਵਾਰ ਰਾਤੀ 12:30 ਵਜੇ ਸੱਦਿਆ ਗਿਆ। ਇਸ ਇਲਾਕੇ ਵਿੱਚ ਸਥਿਤ ਸਕੂਲ ਵਿੱਚੋਂ ਪੋਰਟੇਬਲ ਵਿੱਚੋਂ ਭਾਰੀ ਧੂੰਆਂ ਨਿਕਲਣ ਦੀਆਂ ਰਿਪੋਰਟਾਂ ਦਿੱਤੀਆਂ ਗਈਆਂ। ਇੱਕ ਨਿਊਜ਼ ਰਿਲੀਜ਼ ਵਿੱਚ HRPS ਨੇ ਆਖਿਆ ਕਿ ਐਮਰਜੈਂਸੀ ਰਿਸਪੌਂਡਸ ਨੂੰ ਮੌਕੇ ਉੱਤੇ ਇੱਕ ਹੋਰ ਪੋਰਟੇਬਲ ਵਿੱਚੋਂ ਅੱਗ ਦੀਆਂ ਲਪਟਾਂ ਨਿਕਲਦੀਆਂ ਨਜ਼ਰ ਆਈਆਂ। ਦੋਵਾਂ ਥਾਵਾਂ ਉੱਤੇ ਲੱਗੀ ਅੱਗ ਉੱਤੇ ਜਲਦ ਹੀ ਕਾਬੂ ਪਾ ਲਿਆ ਗਿਆ। ਪੋਰਟੇਬਲਸ ਵਿੱਚ ਮੌਜੂਦ ਕਈ ਕਿਤਾਬਾਂ ਅਤੇ ਕਾਗਜ਼ਾਂ ਨੂੰ ਅੱਗ ਲਗਾ ਦਿੱਤੀ ਗਈ ਹੈ। ਜਾਂਚਕਾਰਾਂ ਨੇ ਦੱਸਿਆ ਕਿ ਉਹਨਾਂ ਨੂੰ ਐਲੀਜੀਬਿਲਟੀ Q2S+ ਕਮਿਊਨਿਟੀ ਖਿਲਾਫ਼ ਅਤੇ ਫਲਸਤੀਨ ਪੱਖੀ ਗ੍ਰੈਫਟੀ ਵੀ ਉਕਰੀ ਮਿਲੀ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉੱਤਰੀ ਟੋਬੀਕੋ ਵਿੱਚ ਇੱਕ ਰਿਹਾਇਸ਼ੀ ਕੰਪਲੈਕਸ ਦੇ ਬਾਹਰ ਦੇਰ ਰਾਤ ਚੱਲੀ ਗੋਲੀ ਕਾਰਨ ਇੱਕ ਵਿਅਕਤੀ ਦੀ ਮੌਤ ਹੋ ਗਈ। ਇਸ ਮਾਮਲੇ ਨੂੰ ਕਤਲ ਮੰਨ ਕੇ ਜਾਂਚ ਕੀਤੀ ਜਾ ਰਹੀ ਹੈ। ਰਾਤੀ 11:30 ਵਜੇ ਦੇ ਨੇੜੇ ਤੇੜੇ ਰੈਕਸ ਡੇਲ ਬੁਲੇਵਾਰਡ ਤੇ ਇਸ ਲਿੰਗਟਨ ਅਵੈਨਿਊ ਨੇੜੇ ਬਰਗਾਮੋਟ ਅਵੈਨਿਊ ਉੱਤੇ ਸਥਿਤ ਇੱਕ ਰਿਹਾਇਸ਼ੀ ਬਿਲਡਿੰਗ ਵਿੱਚ ਐਮਰਜੈਂਸੀ ਅਮਲੇ ਨੂੰ ਸੱਦਿਆ ਗਿਆ। ਪੈਰਾਮੈਡਿਕਸ ਨੇ ਬਿਲਡਿੰਗ ਦੇ ਸਾਹਮਣੇ ਵਾਲੇ ਗੇਟ ਦੇ ਨੇੜੇ ਇੱਕ ਵਿਅਕਤੀ ਨੂੰ ਬੇਸੁੱਧ ਪਾਇਆ ਔਰ ਉਸ ਤੋਂ ਬਾਅਦ ਜਾਂਚ ਕੀਤੀ, ਪਰ ਕਿਸੇ ਨੂੰ ਹਸਪਤਾਲ ਨਹੀਂ ਲਿਜਾਇਆ ਗਿਆ। ਪੁਲਿਸ ਵੱਲੋਂ ਵਿਅਕਤੀ ਨੂੰ ਮੌਕੇ ਉੱਤੇ ਹੀ ਮ੍ਰਿਤਕ ਐਲਾਨਣ ਦੀ ਪੁਸ਼ਟੀ ਕੀਤੀ ਗਈ। ਸਥਾਨਕ ਵਾਸੀਆਂ ਨੇ ਦੱਸਿਆ ਕਿ ਉਹਨਾਂ ਨੂੰ ਗੋਲੀ ਚੱਲਣ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ ਅਤੇ ਫਿਰ ਜਦੋਂ ਉਹਨਾਂ ਨੇ ਖਿੜਕੀਆਂ ਵਿੱਚੋਂ ਬਾਹਰ ਵੇਖਿਆ ਤਾਂ ਇੱਕ ਵਿਅਕਤੀ ਜ਼ਮੀਨ ਉੱਤੇ ਪਿਆ ਸੀ ਅਤੇ ਕੋਈ ਗੱਡੀ ਵੱਲ ਭੱਜ ਕੇ ਜਾ ਰਿਹਾ ਸੀ। ਫਿਰ ਉਹ ਗੱਡੀ ਉੱਥੋਂ ਤੇਜ਼ੀ ਨਾਲ ਚਲੀ ਗਈ। ਮਾਮਲੇ ਦੀ ਜਾਂਚ ਟੋਰਾਂਟੋ ਪੁਲਿਸ ਦੀ ਹੋਮਿਸਾਈਡ ਯੂਨਿਟ ਵੱਲੋਂ ਆਪਣੇ ਹੱਥਾਂ ਵਿੱਚ ਲੈ ਲਈ ਗਈ ਹੈ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਬੀਤੇ ਦਿਨ ਸੁਪਰੀਮ ਕੋਰਟ ਤੋਂ ਵੱਡੀ ਰਾਹਤ ਮਿਲੀ। ਅਮਰੀਕੀ ਸੁਪਰੀਮ ਕੋਰਟ ਨੇ ਡੋਨਲਡ ਟਰੰਪ 'ਤੇ ਲਗਾਈ ਗਈ ਪਾਬੰਦੀ ਨੂੰ ਰੱਦ ਕਰ ਦਿੱਤਾ ਹੈ। ਜ਼ਿਕਰਯੋਗ ਹੈ ਕਿ ਅਮਰੀਕਾ ਦੇ ਕੋਲੋਰਾਡੋ ਸੂਬੇ ਦੀ ਸੁਪਰੀਮ ਕੋਰਟ ਨੇ ਪਿਛਲੇ ਸਾਲ ਦਸੰਬਰ 'ਚ ਇੱਕ ਵੱਡੇ ਫੈਸਲੇ 'ਚ ਸਾਬਕਾ ਰਾਸ਼ਟਰਪਤੀ ਟਰੰਪ ਦੇ ਚੋਣ ਲੜਨ 'ਤੇ ਪਾਬੰਦੀ ਲਗਾ ਦਿੱਤੀ ਸੀ। ਹਾਲਾਂਕਿ ਹੁਣ ਅਮਰੀਕੀ ਸੁਪਰੀਮ ਕੋਰਟ ਨੇ ਇਸ ਫੈਸਲੇ ਨੂੰ ਰੱਦ ਕਰ ਦਿੱਤਾ ਹੈ। ਸੁਪਰੀਮ ਕੋਰਟ ਦੇ ਇਸ ਫੈਸਲੇ 'ਤੇ ਪ੍ਰਤੀਕਿਰਿਆ ਦਿੰਦੇ ਹੋਏ ਟਰੰਪ ਨੇ ਇਸ ਨੂੰ ਇੱਕ ਵੱਡੀ ਜਿੱਤ ਦੱਸਿਆ ਹੈ। ਦੱਸਣਯੋਗ ਹੈ ਕਿ ਅਮਰੀਕੀ ਸੁਪਰੀਮ ਕੋਰਟ ਨੇ ਕੈਪੀਟਲ ਦੰਗਿਆਂ ਲਈ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਜ਼ਿੰਮੇਵਾਰ ਠਹਿਰਾਉਣ ਦੀਆਂ ਕੋਸ਼ਿਸ਼ਾਂ ਨੂੰ ਰੱਦ ਕਰ ਦਿੱਤਾ ਹੈ। ਇਸ ਫੈਸਲੇ ਤੋਂ ਬਾਅਦ ਹੁਣ ਟਰੰਪ ਦਾ ਨਾਂ ਪ੍ਰਾਇਮਰੀ ਬੈਲਟ 'ਤੇ ਨਜ਼ਰ ਆਵੇਗਾ। ਇਸ ਤੋਂ ਪਹਿਲਾਂ ਇੱਕ ਅਦਾਲਤ ਨੇ ਟਰੰਪ ਨੂੰ ਕੋਲੋਰਾਡੋ ਰਾਜ ਦੇ ਰਿਪਬਲਿਕਨ ਪ੍ਰਾਇਮਰੀ ਵਿੱਚ ਵੋਟਿੰਗ ਤੋਂ ਅਯੋਗ ਕਰਾਰ ਦਿੱਤਾ ਸੀ। ਸੁਪਰੀਮ ਕੋਰਟ ਦੇ ਜੱਜਾਂ ਨੇ ਸਰਵਸੰਮਤੀ ਨਾਲ ਹੇਠਲੀ ਅਦਾਲਤ ਦੇ ਫੈਸਲੇ ਨੂੰ ਪਲਟ ਦਿੱਤਾ ਹੈ ਅਤੇ ਸਾਬਕਾ ਰਾਸ਼ਟਰਪਤੀ ਟਰੰਪ ਨੂੰ ਇਸ ਹਫ਼ਤੇ ਵੱਡੀ ਗਿਣਤੀ ਵਿੱਚ ਡੈਲੀਗੇਟ ਮਿਲਣ ਦੀ ਸੰਭਾਵਨਾ ਹੈ ਜਦੋਂ ਜ਼ਿਆਦਾਤਰ ਰਾਜਾਂ ਵਿੱਚ ਪ੍ਰਾਇਮਰੀ ਅਤੇ ਕੌਕਸ ਚੋਣਾਂ ਹੁੰਦੀਆਂ ਨੇ।
ਮੰਨਿਆ ਜਾ ਰਿਹਾ ਹੈ ਕਿ ਟਰੰਪ ਮੰਗਲਵਾਰ ਨੂੰ ਅਧਿਕਾਰਿਤ ਤੌਰ ਤੇ ਰਿਪਬਲਿਕਨ ਪਾਰਟੀ ਦੀ ਨਾਮਜ਼ਦਗੀ ਸੁਰੱਖਿਅਤ ਕਰ ਸਕਦੇ ਨੇ। अमरीका विच राष्ट्रपति अहुदे दी चोण लई रिपब्लिकन पार्टी दा उम्मीदवार चुने जाण दी प्रक्रिया तहत डोनाल्ड ट्रंप ने सोमवार नू नॉर्थ डकोटा कॉक्स दीआं चोणां विच जित हासिल कर लई है। साबका राष्ट्रपति ने संयुक्त राष्ट्र दी साबका राजदूत निकी हैली खिलाफ 12 कॉक्स स्थानां ते हुई वोटिंग विच पहला स्थान हासिल कीता। इस नतीजे नाल ट्रंप वापस जित दी पटड़ी ते परत आए ने। जिक्र योग है कि इस तो पहला उन्होंने ऐतवार को डिस्ट्रिक्ट ऑफ कोलंबिया यानी डीसी दियां प्राइमरी चोणां विच हैली तो हार का सामना करना पिया सी। व्हाइट हाउस पहुंचने की दौड़ विच शामिल दोवां उम्मीदवारां ने हुण सुपर ट्यूजडे ते अपनियां नज़रां टिकाईयां होईयां ने जदों 16 सूबिआं विच होईयां चोणां दे नतीजे आउणगे। सुपर ट्यूजडे अमरीका दे राष्ट्रपति अहुदे दे उम्मीदवारां दी चोण लई प्राइमरी चोण प्रक्रिया दा ओह दिन हुंदा है जदों सब तो वध सूबिआं विच प्राइमरी अते कॉक्स चोणां हुंदियां ने। तुहानूं दस दईए कि ट्रंप अते डेमोक्रेटिक पार्टी दी तरफों राष्ट्रपति जो बाइडन राष्ट्रपति अहुदे लई अपनी अपनी पार्टी वल्लों उम्मीदवारी प्राप्त करन दी दौड़ विच सब तो अग्गे चल रहे ने। ट्विटर दे साबका सीईओ पराग अग्रवाल अते मुख कानूनी अधिकारी विजय गाडे समेत कंपनी दी पिछली लीडरशिप टीम ने एलॉन मस्क खिलाफ मुकदमा दायर कर दिता है। इस विच कहा गया है कि अरबपति कारोबारी ने उन्होंने बिना किसी कारण के नौकरी तो कढ दिता है अते मस्क 12.8 करोड़ अमरीकी डॉलर के बकाए का भुगतान नहीं कर रहे। अग्रवाल गाडे ट्विटर के साबका मुख वित्तीय अधिकारी नेड सेगल अते जनरल काउंसल सीन एडगेट ने कैलिफोर्निया के उत्तरी जिले लई अमरीकी जिला अदालत विच टेस्ला अते स्पेसएक्स अते एक्स कॉर्प के मुखिया के खिलाफ मुकदमा दायर किया है। मुकदमे विच कहा गया है कि मस्क दे मन विच अग्रवाल गाडे सेगल अते एडगेट दे खिलाफ बहुत ज़्यादा गुस्सा है क्योंकि उन्हां लोकां ने मस्क दे ट्विटर सौदे तो पिछे हटन दी कोशिश करन दे दौरान ट्विटर दे जनतक शेयर धारकां दे हितां दी जोरदार प्रतिनिधिता कीती। मुकदमे विच ये भी कहा गया है कि उन्हां दे यत्नां कारण मस्क ने जीवन भर बदला लैण दी सौं खाधी है। अग्रवाल ने 2011 तो 2022 तक ट्विटर ते काम कीता अते 29 नवंबर 2021 तो 27 अक्तूबर 2022 तक प्लेटफॉर्म दे मुख कार्यकारी अधिकारी रहे। मध्य कैलिफोर्निया विच नकाबपोश बंदूकधारियों दे एक समूह ने एक आउटडोर पार्टी विच गोलीबारी कर दिती जिस विच 4 लोगों की मौत हो गई अते 7 होर जख्मी हो गए। पुलिस ने जानकारी दिती है। पुलिस ने शाम 6 बजे के करीब गोलीबारी की सूचना ते प्रतिक्रिया दिती। किंग सिटी पुलिस विभाग ने एक बयान विच कहा कि किंग सिटी विच 3 लोग बंदूक दियां गोलियां नाल जख्मी पाए गए जिन्हां नूं मृतक घोषित किया गया। उत्थे ही एक औरत दी सैन होजे तो लगभग 106 मील दखन विच किंग सिटी दे मी मैमोरियल हस्पताल विच लिजाए जाण तो बाद मौत हो गई। पुलिस ने शुरू विच कहा कि 3 जख्मी व्यक्तियों नूं सलिनास दे नाटी विदाद हस्पताल लिजाया गया पर बाद विच एक न्यूज़ रिलीज़ विच घोषणा की गई कि गोलीबारी दे जख्मां दे नाल होर 4 बालक पीड़ितां बारे पता लगा है। आखिरकार उन्हां नूं भी हस्पताल लिजाया गया। पुलिस ने दस्या कि पीड़ितों विचों 2 की हालत गंभीर है अते 5 होरां नूं गैर जानलेवा खतरे वालियां सट्टां लगियां ने। पुलिस वल्लों शकियां दी सूह देण वाले नूं $20,000 दा इनाम देण दी पेशकश कीती गई है। कई लोग एक रिहायश दे बाहर पार्टी कर रहे सन जदों गूढ़े रंग दे मास्क अते कपड़े पहने 3 व्यक्ति एक सिल्वर कार विचों निकले अते समूह ते गोलीबारी कर दिती। शक्की जिन्हां दी तुरंत पछाण नहीं हो सकी फिर कार विच मौके तो फरार हो गए। पुलिस ने दस्या कि जांच कीती जा रही। टोरंटो फलस्तीन पक्षी मुजाहरिया करके ट्रूडो दा समागम रद्द। इटली दी प्रधानमंत्री दी मेजबानी लई रख्या सी रिसेप्शन। कैनेडा च खसरे दे मामले च वाधा। सेहत मंत्री ने प्रगटाई डूंगी चिंता। अते विद्यार्थियों के नेड़ले संपर्क विच सी मीजल्स दा मरीज। स्टूडेंट्स नू जांच लई इम्यूनाइजेशन क्लीनिक सद्या। इस दे नाल ही कैनेडा बुलेटिन इत्थे ही खत्म हुंदा है। मैनू रचना सेवक नू दे दिओ इजाजत। तुसी वेखदे रहो TV पंजाब।